की बनूगा साडे समाज का जिथे मावां अपने ही पुत्तां हथों कतल हो रही ने जिन्हां पुत्तां नूं उन्हां मावां ने जन्म दिता हुंदा है बड़े चावां लाडां दे नाल पालिया हुंदा है वड्डा कीता हुंदा है ते फिर जदो उही पुत्त मां दा कातल बन जावे तां उस पुत्त नूं तुसीं की कहोगे। एक खबर सामने आ रही है हुशियारपुर तों जिथे एक पुत ने अपनी मां का कतल कर दिता। दसिया जा रहा है कि मां नू कतल करने वाला यह नौजवान 22 साल का है ते इने अपनी मां नू सिर विच कुछ फट्टियां मार मार के कतल कर दिता जिहदा पिता कम ते गया होया सी। उस औरत दे पति दी हालत कमलियां दी तरह हो गई आ, विचारे दा रो रो बुरा हाल आ, उहनू समझ नहीं आ रहा कि मैं की करां। ओ मीडिया सामने दस रहा है कि मेरा पुत्र दिमागी तौर पर परेशान रहिंदा सी, जिहदी काफ़ी टाइम तो दवाई चल रही सी ते सानू कुड़दा मारदा रहिंदा सी ते कहिंदा सीगा कि मैं तुहानू मार देवांगा ते आखिर उन्हें अपनी मां नू मार दिता। कहिंदा जदों मैं घरे आया घर नू जिंदा लगा होया सी तां मैं देख के हैरान हो गया कि घर नू जिंदा क्यों लगा ते मैं घर दा जिंदा तोड़ के घर दे अंदर दाखिल होया ते जदों मैं घर दे अंदर कमरे विच दाखिल होया तां मैं देख के हैरान रह गया क्योंकि बैड उपर मेरी पत्नी दी लहू लुहान होई लाश पई सी। मेरी पत्नी दी मौत हो चुकी सी ते जिहड़ा मेरा पुत्र सी ओह फरार हो गया। इत्थे मां सोचना यह बनता है कि किनू गलत कहा जाए तो किनू सही कहा जाए। जेकर उस नौजवान मानसिक तौर पर बीमार सी, उहदी कोई दवाई चलती सी, तो यह भी एक सोचण दा विशा है कि साढ़े जिहड़े बच्चे ने वह इन्नी छोटी उम्र विच क्यों मानसिक रोगी हो रहे ने, इन्ना तनाव उन्हां दे दिमाग विच ते इन्ना हिंसक क्यों हो रहे ने वो कि छोटी छोटी गलों वो अपने आपदे ही घर के जीआं नूं मारन वल तुर पैंदे ने। क्योंकि कल भी एक अजिहा ही मामला सामने आया सी कि एक नौजवान जो मानसिक तौर पर परेशान रहिंदा सी उन्हें अपने घर के जी का ही कतल कर दिता। यही खबर कल निकल के सामने आ रही सी ते अज भी उस तरह की खबर एक सामने आ गई आ कि एक नौजवान जिहड़ा मानसिक तौर पर परेशान रहिंदा सी उन्हें अपनी मां का कतल कर दिता। उस नौजवान की दवाई चल रही सी। उन्हां दी इस मानसिक परेशानी के कई सारे कारण ने, आपां सारे समझदे आ। पहली गल तां नौजवान जिहड़े विचारे पढ़ लिख के बेरोज़गार फिरदे ने जिदे करके वो मानसिक परेशानी विच रहिंदे ने, एक तनाव विच रहिंदे ने कि कदों सानू कोई नौकरी मिले ते कदों असी रुजगार वाले होईए। लोकां दी जिहड़ी आर्थिक हालत आ इत्थे बहुत ज़्यादा मंदी आ जिदे करके उन्हां दे घर दे जिहड़े खर्चे आ पूरे नहीं हुंदे ते निक्की निक्की गल्लों घर दे विच लड़ाई कलेश दा माहौल बणिया रहिंदा। कई वार जिहड़ा घरेलू कलेश हुंदा है बंदे नूं मानसिक तौर ते हिंसक बना दिंदा है ते बंदा अजिहियां घटनावां नूं जन्म दिंदा है। इत्थे जिहड़ा पूंजीवादी दौर आ, जिहड़ा पूंजीवाद दा गलबा है, उहने रिश्ते भी तार तार कर दित्ते ने। तां जिहड़ा मनुख आ उह इकलता दा शिकार हो गया है। इकलता दा शिकार होण करके उह काफ़ी ज़्यादा डिप्रैशन तनाव दा शिकार रहिंदा है। ਉਹ ਆਪਣੇ ਜਿਵੇਂ ਪਹਿਲਾਂ ਇੱਕ ਕਲਚਰ ਸੀ ਕਿ ਸਾਂਝੇ ਪਰਿਵਾਰ ਸੀ, ਆਪਣੀਆਂ ਜਿਹੜੀਆਂ ਬੰਦੇ ਦੀ ਮਾਨਸਿਕ ਹਾਲਤ ਸੀ ਇੱਕ ਦੂਜੇ ਨਾਲ ਸ਼ੇਅਰ ਕਰਦਾ ਸੀ, ਆਪਣੇ ਮਨ ਦੀਆਂ ਗੱਲਾਂ ਆਪਣੇ ਪਰਿਵਾਰ ਦੇ ਨਾਲ ਸਾਂਝੀਆਂ ਕਰਦਾ ਸੀ। ਪਰ ਜਿਵੇਂ ਜਿਵੇਂ ਪੂੰਜੀਵਾਦੀ ਦੌਰ ਵਿੱਚ ਆਧੁਨਿਕ ਚੀਜ਼ਾਂ ਆਈਆਂ ਏ, ਜਿਵੇਂ ਜਿਵੇਂ ਬੰਦਾ ਇੰਟਰਨੈੱਟ ਦੇ ਨਾਲ ਜੁੜਿਆ ਏ, ਮੋਬਾਈਲ ਉਹਦੇ ਹੱਥਾਂ ਵਿੱਚ ਆਇਆ ਏ, ਤਾਂ ਬੰਦਾ ਇਕੱਲਾ ਇਕੱਲਾ ਅਤੇ ਇਕੱਲਾ ਹੁੰਦਾ ਗਿਆ ਏ। ਤਾਂ ਉਹ ਆਪਣੇ ਮਨ ਦੇ ਅੰਦਰ ਹੀ ਪਤਾ ਨਹੀਂ ਕੀ ਸੋਚਦਾ ਰਹਿੰਦਾ ਹੈ ਜਿਹਦੇ ਕਰਕੇ ਉਹ ਮਾਨਸਿਕ ਰੋਗਾਂ ਦਾ ਸ਼ਿਕਾਰ ਹੋ ਜਾਂਦਾ ਹੈ। ਕਿਉਂਕਿ ਉਹ ਆਪਣੇ ਜਿਹੜੇ ਅਜੀਜ਼ ਦੋਸਤ ਮਿੱਤਰ ਹੁੰਦੇ ਨੇ, ਆਪਣੇ ਅਜੀਜ਼ ਰਿਸ਼ਤੇ ਹੁੰਦੇ ਨੇ, ਉਹਨਾਂ ਨਾਲ ਟੁੱਟ ਜਾਂਦਾ ਹੈ, ਜਿਹਦੇ ਕਰਕੇ ਉਹ ਇਕੱਲਤਾ ਦਾ ਸ਼ਿਕਾਰ ਹੁੰਦਾ ਹੈ। ਇਕੱਲਤਾ ਦਾ ਸ਼ਿਕਾਰ ਹੋਣ ਕਾਰਨ ਕਾਫੀ ਵਾਰ ਉਹ ਡਿਪਰੈਸ਼ਨ ਵਿੱਚ ਚਲਾ ਜਾਂਦਾ ਹੈ। ਜੇਕਰ ਮਾਨਸਿਕ ਰੋਗਾਂ ਦੇ ਡਾਕਟਰਾਂ ਦੀ ਗੱਲ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਭਾਰਤ ਦੇ ਜਿਹੜੇ ਲੋਕ ਆ 90-95% ਤੋਂ ਵੱਧ ਲੋਕ ਮਾਨਸਿਕ ਰੋਗਾਂ ਦਾ ਸ਼ਿਕਾਰ ਹੋ ਚੁੱਕੇ ਨੇ। ਕੋਈ ਮਾਨਸਿਕ ਰੋਗੀ ਹੋ ਕੇ ਪਾਗਲਾਂ ਦੀ ਹਾਲਤ ਵਿੱਚ ਗਿਆ ਹੋਇਆ ਅਤੇ ਕੋਈ ਮਾਨਸਿਕ ਰੋਗੀ ਹੋ ਕੇ ਅਜੀਬੋ ਗਰੀਬ ਹਾਲਤ ਹਰਕਤਾਂ ਕਰਦਾ ਹੈ।
ਤਾਂ ਕਈ ਮਾਨਸਿਕ ਰੋਗੀ ਇਸ ਤਰੀਕੇ ਦੇ ਜਿਨ੍ਹਾਂ ਨੂੰ ਖੁਦ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਮਾਨਸਿਕ ਰੋਗੀ ਹੋ ਚੁੱਕੇ ਹਾਂ। ਇਹ ਇੱਕ ਬਹੁਤ ਗੰਭੀਰ ਸਮੱਸਿਆ ਬਣ ਰਹੀ ਹੈ ਭਾਰਤ ਦੀ, ਕਿਉਂਕਿ ਇੱਥੇ ਬੇਰੁਜ਼ਗਾਰੀ ਆ, ਲੋਕਾਂ ਦੀ ਹਾਲਤ ਮੰਦੀ ਆ, ਤੰਗੀਆਂ ਤੋਸ਼ੀਆਂ ਵਿੱਚ ਉਹ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਆ, ਆਰਥਿਕ ਤੌਰ 'ਤੇ ਭੰਨੇ ਪਏ ਆ, ਸਰਕਾਰਾਂ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੰਦੀਆਂ, ਤਾਂ ਲੋਕ ਇਕੱਲੇਪਣ ਦਾ ਵੀ ਸ਼ਿਕਾਰ ਹੋ ਰਹੇ ਨੇ। ਇੰਟਰਨੈੱਟ ਨੇ ਲੋਕਾਂ ਨੂੰ ਆਪਸੀ ਰਿਸ਼ਤਿਆਂ ਤੋਂ ਤੋੜ ਦਿੱਤਾ ਏ, ਹੋਰ ਸਮਾਜਿਕ ਜਿਹੜੇ ਤਾਣੇ ਬਾਣੇ ਨੇ ਉਹ ਉਲਝੇ ਪਏ ਨੇ, ਰਾਜਨੀਤੀਵਾਨਾਂ ਨੂੰ ਸਿਰਫ ਆਪਣੀਆਂ ਕੁਰਸੀਆਂ ਨਾਲ ਪਿਆਰ ਆ, ਲੋਕਾਂ ਵੱਲ ਉਹਨਾਂ ਦਾ ਕੋਈ ਧਿਆਨ ਹੀ ਨਹੀਂ ਗਾ। ਤਾਂ ਕਈ ਸਾਰੇ ਕਾਰਨ ਨੇ ਜਿਨ੍ਹਾਂ ਕਰਕੇ ਇਹ ਜਿਹੜੇ ਮਾਨਸਿਕ ਰੋਗ ਨਾਲ ਗ੍ਰਸੇ ਹੋਏ ਨੇ ਭਾਰਤ ਦੇ ਵੱਡੀ ਗਿਣਤੀ ਲੋਕ। ਇਹ ਬਹੁਤ ਸੋਚਣ ਦਾ ਵਿਸ਼ਾ ਬਣਦਾ ਕਿ ਇਹਨਾਂ ਲੋਕਾਂ ਨੂੰ, ਸਾਡੇ ਲੋਕਾਂ ਨੂੰ ਕਿਵੇਂ ਇਸ ਹਾਲਤ ਵਿੱਚੋਂ ਕੱਢਿਆ ਜਾਵੇ, ਪਰ ਸਰਕਾਰਾਂ ਤਾਂ ਇਸ ਪਾਸੇ ਵੱਲ ਕੋਈ ਧਿਆਨ ਦੇ ਨਹੀਂ ਰਹੀਆਂ। ਲੋਕਾਂ ਕੋਲ ਆਪਣੇ ਕੋਲ ਨਾ ਇੰਨੀ ਸੋਝੀ ਆ ਅਤੇ ਨਾ ਇੰਨਾ ਪੈਸਾ ਕਿ ਉਹ ਆਪਣੀ ਇਸ ਹਾਲਤ ਵਿੱਚੋਂ, ਇਸ ਜ਼ਿਲ੍ਹਤ ਭਰੀ ਜ਼ਿੰਦਗੀ ਵਿੱਚੋਂ, ਇਸ ਇਹਨਾਂ ਮਾਨਸਿਕ ਰੋਗਾਂ ਵਿੱਚੋਂ ਖੁਦ ਨੂੰ ਕੱਢ ਸਕਣ। ਇਹ ਇੱਕ ਬੇਹੱਦ ਦਰਦਨਾਕ ਘਟਨਾ ਵਾਪਰੀ ਹੈ, ਜਿਹੜੀ ਇੱਕ ਮਾਨਸਿਕ ਰੋਗੀ ਨੇ ਆਪਣੀ ਮਾਂ ਨੂੰ ਮਾਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਉਹ ਮੁੰਡਾ ਮਾਨਸਿਕ ਰੋਗਾਂ ਦਾ ਸ਼ਿਕਾਰ ਸੀਗਾ, ਉਹਦੀ ਦਵਾਈ ਚੱਲ ਰਹੀ ਸੀਗੀ, ਉਹ ਡਿਪਰੈਸ਼ਨ ਵਿੱਚ ਰਹਿੰਦਾ ਸੀ ਅਤੇ ਅਕਸਰ ਹੀ ਘਰਦਿਆਂ ਨੂੰ ਕਹਿੰਦਾ ਰਹਿੰਦਾ ਸੀ ਕਿ ਮੈਂ ਤੁਹਾਨੂੰ ਮਾਰ ਦੂੰਗਾ। ਤਾਂ ਉਹਨੇ ਫਿਰ ਉਸੇ ਘਟਨਾ ਨੂੰ ਅੰਜਾਮ ਦੇ ਦਿੱਤਾ, ਉਹਨੇ ਆਪਣੀ ਮਾਂ ਨੂੰ ਮਾਰ ਦਿੱਤਾ। ਹੁਣ ਸਮਝ ਨਹੀਂ ਆਉਂਦੀ ਕਿ ਕਿਹਨੂੰ ਗਲਤ ਕਿਹਾ ਜਾਵੇ ਅਤੇ ਕਿਹਨੂੰ ਸਹੀ ਕਿਹਾ ਜਾਵੇ। ਉਹ ਲੜਕਾ ਜਿਹੜਾ, ਜੇਕਰ ਉਹ ਸੱਚਮੁੱਚ ਕਿਸੇ ਮਾਨਸਿਕ ਬਿਮਾਰੀ ਦਾ ਸ਼ਿਕਾਰ ਆ, ਤਾਂ ਉਹਨੂੰ ਮੰਦਾ ਕਿਹਾ ਵੀ ਨਹੀਂ ਜਾ ਸਕਦਾ, ਪਰ ਰਿਹਾ ਵੀ ਨਹੀਂ ਜਾ ਸਕਦਾ ਜਿਹਨੇ ਆਪਣੀ ਹੀ ਮਾਂ ਦਾ ਕਤਲ ਕਰ ਦਿੱਤਾ, ਜਿਹੜੀ ਮਾਂ ਦੀ ਕੁੱਖੋਂ ਉਹ ਪੈਦਾ ਹੋਇਆ, ਅਤੇ ਫਿਰ ਉਹਨੂੰ ਮਾਰ ਕੇ ਉਹ ਮੌਕੇ ਤੋਂ ਫਰਾਰ ਹੋ ਗਿਆ। ਹੁਸ਼ਿਆਰਪੁਰ ਦੇ ਵਿੱਚ ਜਿੱਥੇ ਇੱਕ ਪੁੱਤ ਨੇ, 21-22 ਸਾਲਾਂ ਦੇ ਨੌਜਵਾਨ ਨੇ ਆਪਣੀ ਹੀ ਮਾਂ ਦਾ ਕਤਲ ਕਰ ਦਿੱਤਾ ਅਤੇ ਮਾਂ ਨੂੰ ਕਤਲ ਕਰਕੇ ਉਹ ਘਰ ਤੋਂ ਫਰਾਰ ਹੋ ਗਿਆ। ਜਦੋਂ ਪੁਲਿਸ ਕੋਲੋਂ ਇਸ ਘਟਨਾ ਬਾਰੇ ਪੁੱਛਿਆ ਗਿਆ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਨਵੈਸਟੀਗੇਸ਼ਨ ਚੱਲ ਰਹੀ ਆ, ਪੂਰੇ ਤੱਥਾਂ ਸਬੂਤਾਂ ਦੇ ਨਾਲ ਹੀ ਕੁਝ ਕਿਹਾ ਜਾ ਸਕਦਾ ਕਿ ਇਹ ਘਟਨਾ ਨੂੰ ਕਿਹਨੇ ਅੰਜਾਮ ਦਿੱਤਾ, ਇਹਨਾਂ ਦੇ ਪੁੱਤ ਨੇ ਜਾਂ ਕਿਸੇ ਹੋਰ ਨੇ। ਇਸ ਘਰਦਿਆਂ ਦਾ ਇਹ ਦੋਸ਼ ਹੈ ਕਿ ਉਹਨਾਂ ਦੇ ਪੁੱਤ ਨੇ ਹੀ ਆਪਣੀ ਮਾਂ ਨੂੰ ਮਾਰਿਆ ਏ, ਪਰ ਪੂਰਾ ਸੱਚ ਕੀ ਆ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ, ਪੂਰੀ ਜਾਂਚ ਪੜਤਾਲ ਤੋਂ ਬਾਅਦ ਪਤਾ ਚੱਲੂਗਾ ਕਿ ਆਖਰ ਸਹੀ ਦੋਸ਼ੀ ਕੌਣ ਆ, ਕਿਹਨੇ ਇਸ ਔਰਤ ਦਾ ਕਤਲ ਕੀਤਾ ਏ।